ਚਲੋ ਬਈ ਆਪਾਂ ਕਰਦੇ ਹਾਂ ਨੌਵੀਂ ਕਲਾਸ ਆ ਉੱਧਰ ਕਦੀ ਥੋੜ੍ਹੀ ਮੈਥ ਦਾ ਚੈਪਟਰ ਹੈਗਾ ਟ੍ਰੈਂਗਲ। ਇੱਕ ਸਵਾਲ ਹੈ ਆ ਤੇ ਆ ਸਾਈਡ ਬਰਾਬਰ ਹੈ, ਆ ਦਿੱਤਾ 100, ਕੱਲ ਕਰਾਇਆ ਸੀ ਇਹਦੇ ਨਾਲ, ਆ ਕਿੰਨਾ ਟੋਟਲ 180 ਹੈ, 180 100 ਕਢਾ ਦੇ 80, 80 ਦਾ ਦੋ ਭਾਗਾਂ 'ਚ ਵੰਡਦੇ, ਖਤਮ। ਪਤਾ ਲੱਗ ਗਿਆ ਇੱਕ ਆਹ ਸਵਾਲ ਹੈ, ਆਹ ਪਤਾ ਕਿੰਨਾ 120 ਅਤੇ ਆਹ ਦੋ ਸਾਈਡਾਂ ਹੈਗੀਆਂ ਬਰਾਬਰ, ਅਤੇ ਆਹ ਪੁੱਛ ਲਿਆ ਯਾਰ 60 60 60, ਠੀਕ ਹੈ। ਇੱਧਰ ਦੇਖ, ਇੱਕ ਲਾਈਨ 'ਤੇ ਹੁੰਦਾ 180, 180 120 ਕੱਢਿਆ 60, ਆਹ ਬਰਾਬਰ ਆਹ ਬਰਾਬਰ ਆ ਤਾਂ ਆਹ ਵੀ 60 ਆਊਗਾ, 60 ਅਤੇ 60 120, 180 ਹੁੰਦਾ ਟੋਟਲ, ਕਿੰਨਾ ਬਚਿਆ 60। ਕੱਲ੍ਹ ਮੈਂ ਬੇਸ ਸਮਝਾਉਂਦਾ ਸੀ ਉਹਦੇ ਬੇਸ 'ਤੇ, ਹੁਣ ਆਪਾਂ ਕੱਢੀ ਜਾਂਦੇ ਸਵਾਲ ਸਾਰੇ ਹੋਈ ਜਾਂਦੇ, ਠੀਕ ਹੈ। ਅੱਗੇ ਆ ਜਾ, ਆਹ ਲੈਣ ਅਤੇ ਆਹ ਲੈਣ ਬਰਾਬਰ ਹੈ, ਕਹਿੰਦਾ ਸਾਬਤ ਕਰ ਪੀ ਕਿਊ ਐੱਸ ਕਾਨਗਰੈਂਟ ਟੂ। ਪੀ ਕਿਊ ਐੱਸ ਦੇ ਕਿਹੜਾ ਯਾਰ, ਆਹ ਵੀ ਦੇਖਿਆ ਐੱਸ ਹੈ, ਪੀ ਕਿਊ ਐੱਸ ਕਿਊ ਪੀ ਆਰ ਕਿਊ ਆਵੇ, ਇਹਨਾਂ ਨੂੰ ਕੀ ਕਰਦੇ ਸਾਬਤ ਕਰ ਵੀ ਕਾਨਗਰੈਂਟ ਹੈ, ਤਿੰਨ ਚੀਜ਼ਾਂ ਕਰਦੇ ਓਕੇ ਹੋ ਜੂਗਾ। ਦੇਖ ਇੱਧਰ ਉੱਪਰਲੇ 'ਚ ਵੀ ਆਹ ਹੈਗੀ ਹੈ, ਖੱਬੇ ਪਾਸੇ ਵੀ ਆਹ ਹੈਗੀ ਹੈ, ਪੀ ਕਿਊ ਪੁੱਛ ਨਹੀਂ ਸਵਾਲ ਵੀਡੀਓ ਵਾਲੀ ਹੈ ਨਾ ਚੱਕਰ ਮਿਲਣੀ ਵਿੱਚ ਪੁੱਛ ਲਿਆ ਕਰ ਨਾਲ ਦੀ ਨਾਲ, ਇਹ ਕੋਮਨ ਆ ਗਈ ਇੱਕ ਚੀਜ਼ ਹੋ ਗਈ, ਆਹ ਦੂਜੀ ਦਿੱਤੀ ਹੈ ਬਾਈ ਯਾਰ, ਪੀ ਐੱਸ ਅਤੇ ਕਿਊ ਆਰ ਬਰਾਬਰ ਅੱਗੇ ਬਣੀ ਹੈ, ਦੋ ਚੀਜ਼ਾਂ ਹੋ ਗਈਆਂ, ਤੀਜੀ ਲੱਭ ਜਿਹੜੀ ਕਿਹੜੇ ਐਂਗਲ ਦਿੱਤੇ ਪਏ ਆ, ਓਏ ਆਹ ਦੇ ਆ ਬਰਾਬਰ ਦਿੱਤੇ ਆ, ਉੱਪਰਲੇ 'ਚ ਆਹ ਖੱਬੇ 'ਚ ਆਹ, ਐੱਸ ਪੀ ਕਿਊ ਬਰਾਬਰ ਹੈ ਗਿਵਨ, ਸੋ ਹੋ ਗਿਆ, ਨਹੀਂ ਸਮਝ ਆਇਆ ਕੱਲ ਆਇਆ ਨਹੀਂ ਤਾਂ ਸਮਝ ਨਹੀਂ ਆਇਆ ਤੁਹਾਡੇ, ਆ ਗਿਆ ਹੁਣ ਉਦੋਂ ਅੱਗੇ ਦੇਖਾਂਗੇ। ਉਹ ਕਹਿੰਦਾ ਪ੍ਰੂਵ ਕਰ, ਆਹ ਤਾਂ ਪ੍ਰੂਵ ਕਰਤਾ, ਇੱਕ ਕਹਿੰਦਾ ਨਾ ਪੀ ਆਰ ਅਤੇ ਕਿਊ ਐੱਸ ਬਰਾਬਰ ਹੈ, ਪੀ ਆਰ ਅਤੇ ਕਿਊ ਐੱਸ ਕੀ ਸਿਖਾਇਆ ਸੀ ਬਾਈ, ਤੁਸੀਂ ਤਿੰਨ ਚੀਜ਼ਾਂ ਕਰ ਦਿਓ ਜਿਹੜੀ ਉਹਨੇ ਮੰਗੀ ਹੈ ਨਾ, ਉਹ ਲਿਖ ਕੇ ਲਿਖ ਦਿਓ, ਸੀ ਪੀ ਸੀ ਟੀ ਕੀ ਲਿਖਦੇ, ਬਾਏ ਸੀ ਪੀ ਸੀ ਟੀ ਲਿਖਦੇ ਇੱਥੇ, ਪੀ
ਆਰ ਅਤੇ ਕਿਊ ਐੱਸ ਖਤਮ ਬਾਏ ਇੱਕ ਉਹਨੇ ਕਿਹਾ ਕਿਊ ਪੀ ਆਰ ਅਤੇ ਪੀ ਕਿਊ ਐੱਸ ਉਹਦੇ ਵੀ ਸੇਮ ਹੀ ਲਾ ਦੀ ਬਾਏ ਸੀ ਤੁਸੀਂ ਸਮਝ ਰਹੇ ਗੱਲ ਨੂੰ ਅੱਗੇ ਆ ਜਾ ਕਹਿੰਦਾ ਨਾ ਆਹ ਅਤੇ ਆਹ ਐਂਗਲ ਬਰਾਬਰ ਹੈ ਜੀ ਕੀ ਹੈ ਯਾਨੀ ਕਿ ਏ ਬੀ ਐਕਸ ਅਤੇ ਪੀ ਕਿਊ ਵਾਈ ਤਾਂ ਦੋਨੇ ਗਿਵਨ ਹੀ ਹੈ ਸਮਝ ਰਹੇ ਹੋ ਇੱਕ ਉਹਨੇ ਹੋਰ ਚੀਜ਼ਾਂ ਕਹੀਆਂ ਕਹਿੰਦਾ ਏ ਬੀ ਅਤੇ ਪੀ ਕਿਊ ਬਰਾਬਰ ਹੈ ਏ ਬੀ ਅਤੇ ਪੀ ਕਿਊ ਬਰਾਬਰ ਇੱਕ ਉਹਨੇ ਪਤਾ ਕੀ ਆਖਿਆ ਬੀ ਸੀ ਅਤੇ ਕਿਊ ਆਰ ਬਰਾਬਰ ਹੈ ਬੀ ਸੀ ਅਤੇ ਕਿਊ ਆਰ ਬਰਾਬਰ ਇੱਕ ਉਹਨੇ ਪਤਾ ਕੀ ਆਖਿਆ ਸੀ ਬੀ ਅਤੇ ਆਰ ਕਿਊ ਐਕਸ ਅਤੇ ਵਾਈ ਕੋਲ ਅਸੀਂ ਲੈ ਗਏ ਪਰੂਵ ਕੀ ਕਰਨਾ ਕਹਿੰਦਾ ਯਾਰ ਆਹ ਟਰੈਂਗਲ ਅਤੇ ਆਹ ਟਰੈਂਗਲ ਕੋਨਗਰੈਂਟ ਹੈ ਪਰੂਵ ਕਰ ਦਿਉ ਦੇਸੀ ਸਵਾਲ ਹੈ ਭਰਾਵਾ ਆਹ ਅਤੇ ਆਹ ਤਾਂ ਬਰਾਬਰ ਗਿਵਨ ਹੀ ਹੈ ਆਹ ਅਤੇ ਆਹ ਤਾਂ ਬਰਾਬਰ ਗਿਵਨ ਹੀ ਹੈ ਮੁੱਦਾ ਰਹਿ ਗਿਆ ਆਹ ਐਂਗਲ ਛੇੜ ਦੇ ਹੁਣ ਵੀ ਤਾਂ ਕੀ ਕਿਹਾ ਸੀ ਆਹ ਐਂਗਲ ਅਤੇ ਆਹ ਐਂਗਲ ਬਰਾਬਰ ਹੈ ਹੁਣ ਗੱਲ ਸੁਣ ਮੰਨ ਕੇ ਚੱਲ ਇਹ ਚਾਲੀ ਹੈ ਤਾਂ ਵੀ ਕਿੰਨਾ ਚਾਲੀ ਹੈ ਇੱਕ ਲਾਈਨ ਤਾਂ 180 ਆਊਗਾ 180 40 ਕੱਢੇ 140 180 40 ਕੱਢੇ 140 ਅਤੇ ਆਹ ਵੀ ਤਾਂ ਬਰਾਬਰ ਹੀ ਆ ਗਏ ਸਮਝ ਆਇਆ ਨਹੀਂ ਆਇਆ ਤਿੰਨ ਚੀਜ਼ਾਂ ਹੋ ਗਈਆਂ ਓਕੇ ਚੌਥੀ ਆ ਗਈ ਚੌਥੀ ਤਾਂ ਉਹੀ ਜਿਹੜੀ ਮੰਗੀ ਆ ਉਹਨੇ ਸਮਝ ਗਿਆ ਠੀਕ ਹੈ ਅਗਲਾ ਦੇਖਦੇ ਹੁਣ ਨਾ ਸਵਾਲ ਮੈਂ ਪੂਰਾ ਕਢਵਾ ਦਿੰਦਾ ਚੱਕਰ ਇੱਥੇ ਹੱਥ ਰੱਖ ਲਿਆ ਆਹ ਬਰਾਬਰ ਹੈ ਉਹਨੇ ਆਖਿਆ ਹੈਗਾ ਏ ਬੀ ਅਤੇ ਏ ਸੀ ਗਿਵਨ ਹੈ ਜੀ ਕਹਿੰਦਾ ਏ ਐਕਸ ਅਤੇ ਏ ਵਾਈ ਵੀ ਬਰਾਬਰ ਹੀ ਹੈ ਕਹਿੰਦਾ ਪ੍ਰੂਵ ਕਰੋ ਐਕਸ ਸੀ ਅਤੇ ਆਹ ਪ੍ਰੂਵ ਕਰ ਲਓ ਗੱਲ ਸੁਣ ਬਈ ਐਕਸ ਸੀ ਆਹ ਸੀ ਅਤੇ ਵਾਈ ਵੀ ਆਹ ਸੀ ਇਹ ਦੋ ਟਰੈਂਗਲ ਨਹੀਂ ਇੱਕ ਤਾਂ ਆਹਾ ਇੱਕ ਆਹਾ ਇਹਨੂੰ ਇੱਥੇ ਅੱਡ ਬਣਾ ਕੇ ਦੇਖ ਲੈਂਦੇ ਆਪਾਂ ਉਹ ਦੇਖ ਆਹ ਬਣ ਗਿਆ ਅਤੇ ਇੱਕ ਦੇਖ ਆਹ ਬਣ ਗਿਆ ਆਹ ਸੀ ਹੈ ਆਹ ਏ ਹੈ ਅਤੇ ਆਹ ਐਕਸ ਹੈ ਆਹ ਏ ਹੈ ਆਹ ਵਾਈ ਹੈ ਦੋ ਮੈਂ ਜਾਣ ਕੇ ਅੱਡ ਕੱਢਦੇ ਵੀ ਸਮਝ ਆ ਜੀ ਦੋਨਾਂ 'ਚ ਸਾਂਝਾ ਕੀ ਹੈ ਕਮਲਿਆ ਬੰਦਿਆ ਇਹਦੇ 'ਚ ਏ ਹੈਗਾ ਇਹਦੇ 'ਚ ਵੀ ਏ ਹੈਗਾ ਐਂਗਲੇ ਤਾਂ ਸਾਂਝਾ ਹੀ ਹੈ ਤਾਂ ਇੱਥੇ ਲਿਖ ਲਾ ਇਹ ਬਰਾਬਰ ਕੰਮ ਬਾਕੀ ਤਾਂ ਉਹ ਸਮਾਨ ਤੈਨੂੰ ਦੇ ਗਿਆ ਏ ਬੀ ਅਤੇ ਏ ਸੀ ਤਾਂ ਬਰਾਬਰ ਦੇ ਗਿਆ ਤੈਨੂੰ ਏ ਬੀ ਅਤੇ ਏ ਸੀ ਕੀ ਦੇ ਗਿਆ ਬਰਾਬਰ ਦੇ ਗਿਆ ਠੀਕ ਹੈ ਇੱਕ ਚੀਜ਼ ਹੋਰ ਦੇਖ ਲਾ
ਦੇਖ ਯਾਰ ਇਸ ਟ੍ਰੈਂਗਲ 'ਚ ਕੀ ਆ ਏ ਵਾਈ, ਇਸ ਟ੍ਰੈਂਗਲ 'ਚ ਕੀ ਆ ਏ ਐਕਸ, ਬਰਾਬਰ ਤਾਂ ਹੈ ਗਿਵਨ ਹੈ, ਤਿੰਨ ਚੀਜ਼ਾਂ ਹੋ ਗਈਆਂ, ਮੰਗੀ ਕੀ ਹੈ ਸੋ ਐਕਸ ਸੀ ਬਰਾਬਰ ਵਾਈ ਬੀ ਬਾਏ ਸੀ ਪੀ ਸੀ, ਇਹ ਤੁਸੀਂ ਔਖਾ ਹੁਣ ਹੈਗਾ ਕੁਛ ਦੱਸ ਦਿਓ, ਠੀਕ ਹੈ ਨਾ। ਕਹਿੰਦਾ ਏ ਬੀ ਇਜ਼ ਏ ਲਾਈਨ ਸੈਗਮੈਂਟ ਐਂਡ ਐਲ ਇਜ਼ ਇਟਸ ਪਰਪੈਂਡੀਕੂਲਰ ਬਾਈ ਸੈਕਟਰ, ਲਾਈਨ ਤਾਂ ਆਹੀ ਹੁੰਦੀ ਹੈ ਨਾ, ਏ ਬੀ ਇੱਕ ਲਾਈਨ ਹੈ ਅਤੇ ਐਲ ਆਏ ਕਹਿੰਦਾ ਵਿਚਾਲ ਦੀ ਟੱਪ ਗਈ, ਪਰਪੈਂਡੀਕੂਲਰ ਮਤਲਬ 90, ਬਾਈ ਸੈਕਟਰ ਮਤਲਬ ਜਿਹੜੀ ਦੋ ਬਰਾਬਰ ਭਾਗਾਂ 'ਚ ਤੋੜੇ, ਬਾਈ ਸੈਕਟਰ ਮਤਲਬ ਜਿਹੜੀ ਦੋ ਆ ਵੀ ਉਨਾ ਆ ਵੀ ਉਨਾ। ਕਹਿੰਦਾ ਪ੍ਰੂਵ ਕਰੋ ਕਿ ਪੀ ਇਜ਼ ਇਕੁਈ ਡਿਸਟੈਂਟ ਫਰੋਮ ਏ ਐਂਡ ਬੀ, ਕੋਈ ਪੁਆਇੰਟ ਇੱਥੇ ਪੀ ਆ, ਕਹਿੰਦਾ ਏ ਤੋਂ ਵੀ ਉਨੀ ਦੂਰ ਹੈ ਅਤੇ ਬੀ ਤੋਂ ਵੀ ਉਨੀ ਦੂਰ ਹੈ, ਇਹ ਪ੍ਰੂਵ ਕਰਨਾ, ਜਾਣੀ ਕਿ ਤੂੰ ਪ੍ਰੂਵ ਕੀ ਕਰਨਾ ਵੀ ਪੀ ਏ ਬਰਾਬਰ ਪੀ ਬੀ ਹੈ, ਇਹ ਪ੍ਰੂਵ ਕਰਨਾ। ਇੱਕ ਆਹ ਟ੍ਰੈਂਗਲ, ਇੱਕ ਆ, ਤਿੰਨ ਚੀਜ਼ਾਂ ਕੱਢ ਲਾ, ਇੱਕ ਤਾਂ ਭਰਾਵਾ ਕੋਮਨ ਹੈ, ਇਹਨੂੰ ਡੀ ਲਿਖ ਲਾ, ਲਿਖ ਲਾ ਪੀ ਡੀ ਕੋਮਨ, ਇੱਕ ਬਾਈ ਤੈਨੂੰ ਦੇ ਗਿਆ ਰਾਹ 'ਤੇ ਆ, ਕਿਵੇਂ ਇੱਕ ਤੈਨੂੰ ਐਂਗਲ ਵੀ ਦੇ ਗਿਆ 90 90, ਇਹ 90 ਉਹਨੇ ਆਏ ਨਹੀਂ ਕਹਿ ਕੇ ਦਿੱਤੇ, ਉਹਨੇ ਬੋਲ ਕੇ ਦਿੱਤੇ ਆ ਪਰਪੈਂਡੀਕੂਲਰ, ਪਰਪੈਂਡੀਕੂਲਰ ਮਤਲਬ 90, ਕੀ ਮਤਲਬ ਹੁੰਦਾ, ਤਾਂ ਦੇਖੋ ਇਹਨੂੰ ਲਿਖਾਂਗੇ ਪੀ ਡੀ ਏ ਬਰਾਬਰ ਹੈ ਪੀ ਡੀ ਪੀ ਡੀ, ਇੱਕ ਦੋ ਤਿੰਨ ਚੀਜ਼ਾਂ ਹੋ ਗਈਆਂ, ਚੌਥੀ ਇੱਥੇ ਸੋ ਲਿਖ ਕੇ ਲਿਖ ਦਿਓ ਪ੍ਰੂਵਡ ਬਾਏ ਸੀ ਪੀ ਸੀ ਡੀ, ਸੌਖਾ ਕੰਮ ਹੀ ਆ। ਆ ਚੱਕ ਇੱਥੋਂ ਇਹਨਾਂ ਡਿੱਕਾ ਉਡਾਉਂਦੀ ਪਾਸੇ ਰੱਖ ਲੈਣਾ, ਧਿਆਨ ਨਾਲ ਦੇਖਣਾ, ਇੱਕ ਨਾ ਤੇਰੇ ਕੋਲ ਐਂ ਟ੍ਰੈਂਗਲ ਹੈ ਜਿਹੜੀ ਵਿੱਚ ਆਏ ਸਿੱਧੀ ਲਾਈਨ ਹੁੰਦੀ ਹੈ, ਉਹਨਾਂ ਨੂੰ ਐਲਟੀਟਿਊਡ ਕਹਿੰਦੇ ਹੁੰਦੇ ਆ, ਕੀ ਕਹਿੰਦੇ ਹੁੰਦੇ ਆ ਐਲਟੀਟਿਊਡ, ਕੀ ਕਹਿੰਦੇ ਹੁੰਦੇ ਆ ਉਹਨੂੰ, ਹਾਂ ਏ ਹੈ ਅਤੇ ਆ ਡੀ ਹੈ, ਉਹਨੇ ਕਿਹਾ ਪ੍ਰੂਵ ਕਰੋ ਵੀ ਜਿਹੜਾ ਐਲਟੀਟਿਊਡ ਏ ਡੀ ਆ ਬਾਈਸੈਕਟਸ ਬੀ ਸੀ, ਬਾਈਸੈਕਟ ਦਾ ਕੀ ਮਤਲਬ ਸੀ ਉਹਨੇ ਦੱਸਿਆ ਸੀ, ਬੋਲੋ ਬਾਈਸੈਕਟ ਦਾ ਮਤਲਬ ਸੀਗਾ ਜਿਹੜੀ ਦੋ ਬਰਾਬਰ ਭਾਗਾਂ 'ਚ ਤੋੜੇ, ਕਹਿੰਦਾ ਜਿੱਥੋਂ ਦੀ ਆਹ ਲੰਘੀ ਤੁਸੀਂ ਪ੍ਰੂਵ ਕਰੋ ਵੀ ਆਹ ਬਰਾਬਰ ਬਰਾਬਰ ਹੋ ਗਏ, ਇਹ ਪ੍ਰੂਵ ਕਰਨਾ ਹੈ, ਯਾਨੀ ਕਿ ਮੈਂ ਕੀ ਪ੍ਰੂਵ ਕਰਨਾ ਵੀ ਬੀ ਡੀ ਅਤੇ ਡੀ ਸੀ ਕੀ ਹੈ, ਠੀਕ ਹੈ। ਹੁਣ ਜਵਾਕਾਂ ਦਾ ਕੰਮ ਇਹਦੀ ਤੇ ਇਹਦੀ ਗੱਲ ਕਰ, ਆਹ ਤਾਂ ਕੌਮਨ ਹੀ ਹੈ, ਹਾਂ 90 90 ਹੈ ਅਤੇ ਆਹ ਦੋ ਬਰਾਬਰ ਗਿਵਨ ਹੈ, ਖਤਮ ਯਾਰ ਬਸ, ਕੀ ਸੀ ਇਹਦੇ 'ਚ ਹੁਣ, ਠੀਕ ਹੈ ਨਾ। ਇਹ ਉਸ ਤੋਂ ਅੱਗੇ ਦੇਖਾਂਗੇ ਆਪਾਂ ਆਹ ਡਾਇਗ੍ਰਾਮ, ਆਹ ਤੇ ਆਹ ਬਰਾਬਰ ਹੈ, ਆਹ ਤੇ ਆਹ ਬਰਾਬਰ ਹੈ, ਆਹ ਉਹ ਹੈ, ਸਮਝ ਰਹੇ ਗੱਲ ਨੂੰ। ਉਹ ਕਹਿੰਦਾ ਉਹ ਹੈਗਾ ਮਿਡ ਪੁਆਇੰਟ, ਉਹ ਮਿਡ ਪੁਆਇੰਟ ਹੈ, ਯਾਨੀ ਕਿ ਆਹ ਤੇ ਆ ਬਰਾਬਰ ਹੈ ਅਤੇ ਆਹ ਤੇ ਆ ਬਰਾਬਰ ਹੈ। ਕਹਿੰਦਾ ਪ੍ਰੂਵ ਕਰ ਵੀ ਜਿਹੜਾ ਏ ਓ ਸੀ ਆ ਉਹ ਕੌਨਗਰੈਂਟ ਆ
ਬੀ ਓ ਡੀ ਦੇ, ਏ ਓ ਸੀ ਆਹ ਸੀ ਅਤੇ ਬੀ ਓ ਡੀ ਆਹ ਸੀ, ਕਿਵੇਂ ਬਰੂ ਕਰੇਗਾ ਭਾਈ ਇਹਨੂੰ ਤਾਂ ਇਹਨੂੰ ਚੱਕ ਲਾ, ਤਿੰਨ ਚੀਜ਼ਾਂ ਕਰ ਦੇ। ਹੁਣ ਉਹਨੇ ਐਂ ਵੀ ਆਖਿਆ ਮੈਂ ਦੇਖ ਇੱਧਰ, ਜਦੋਂ ਬਾਈ ਐਕਸ ਬਣੇ ਨਾ, ਐਕਸ ਬਣੇ ਦੋ ਲਾਈਨਾਂ ਹੋਣਾ ਐਂ ਕਰਕੇ ਪੈਰਲ ਆ, ਆ ਕੀ ਆ ਪੈਰਲ, ਜੇ ਵਿੱਚੋਂ ਦੀ ਐਂ ਕੋਈ ਕੱਟ ਜੇ ਨਾ ਤਾਂ ਆਹ ਅਤੇ ਆਹ ਐਂਗਲ ਬਰਾਬਰ ਹੁੰਦੇ ਆ, ਜੇ ਐਂ ਐਕਸ ਬਣ ਜੇ ਤਾਂ ਆਹ ਅਤੇ ਆਹ ਵੀ ਬਰਾਬਰ ਹੁੰਦੇ ਆ। ਇਹ ਮੈਂ ਤੁਹਾਨੂੰ ਸਿਖਾਇਆ ਸੀ ਸ਼ੁਰੂ ਸ਼ੁਰੂ 'ਚ, ਯਾਦ ਹੈ ਨਹੀਂ ਯਾਦ, ਜਦੋਂ ਐਕਸ ਬਣ ਜੇ ਆਹ ਅਤੇ ਆਹ ਬਰਾਬਰ ਹੁੰਦੇ ਆ, ਆਪਣੇ ਸਾਹਮਣੇ ਵਾਲੇ ਇੱਕ ਲਾਈਨ ਦੇ ਉੱਪਰ ਅਤੇ ਇੱਕ ਲਾਈਨ ਦੇ ਥੱਲੇ ਬਰਾਬਰ ਹੁੰਦੇ ਆ, ਆਵੇ ਆਹ ਲਾਈਨ ਆ ਇੱਕ ਥੱਲੇ ਆ ਅਤੇ ਇੱਕ ਉੱਪਰ ਆ ਬਰਾਬਰ ਹੁੰਦੇ ਹੈਗੇ। ਇਹ ਮੈਂ ਤੁਹਾਨੂੰ ਸਿਖਾਇਆ ਹੋਇਆ ਪਹਿਲਾਂ, ਕਿੰਨੀ ਪਤਾ ਹਾਂ, ਇੱਧਰ ਦੇਖ ਯਾਰ ਮੈਂ ਮਾੜੀ ਦੁਬਾਰੇ ਉੱਚੀ ਦੱਸ ਦਿੰਦਾ ਹੈਗਾ, ਆਹ ਦੋ ਲਾਈਨਾਂ ਹੁੰਦੀਆਂ ਨੇ, ਆਹ ਵਿੱਚ ਟਿੱਡ ਟੱਪ ਗਈ ਆ, ਪੈਰ ਲੜਾ ਦਿੰਦੇ ਕੀ ਆ, ਆਹ ਅਤੇ ਆਹ ਬਰਾਬਰ, ਇਹਨਾਂ ਨੂੰ ਕੀ ਆਖਾਂਗੇ, ਦੋ ਲਾਈਨਾਂ ਨੇ ਆ ਬਰਾਬਰ ਹੈ, ਇਹਦੇ ਥੱਲੇ ਦੇ ਥੱਲੇ ਕੀ ਆ ਇਹ ਅਲਟਰਨੇਟ, ਚਾਹੇ ਇੱਧਰ ਨੂੰ ਮੂੰਹ ਕਰਕੇ ਲੰਘ ਜੇ ਚਾਹੇ ਕਿੱਧਰ ਨੂੰ ਮਰਜ਼ੀ ਲੰਘ ਜੇ, ਇੱਕ ਉੱਪਰ ਹੋਵੇ ਇੱਕ ਥੱਲੇ ਹੋਵੇ ਅਲਟਰਨੇਟ, ਠੀਕ ਹੈ। ਹੁਣ ਆ ਦੇਖ ਜੇ ਵਿੱਚ ਕਿਤੇ ਐਕਸ ਬਣ ਗਈ ਤਾਂ ਆਹ ਅਤੇ ਆਹ ਬਰਾਬਰ ਹੁੰਦੇ, ਇਹਨਾਂ ਨੂੰ ਕੀ ਕਹਿੰਦੇ ਆ, ਵਰਟੀਕਲੀ ਓਪੋਜ਼ਿਟ ਐਂਗਲ, ਠੀਕ ਹੈ ਨਾ। ਹੁਣ ਜੇ ਮੰਨ ਲਾ ਪੈਰਲਲ ਹੈ, ਇੱਕ ਉੱਪਰ ਹੈ ਇੱਕ ਹੋਰ ਉੱਪਰ ਹੈ ਸੱਜੇ ਉੱਪਰ, ਇਹਨੂੰ ਕਹਿੰਦੇ ਆ ਕੋਰਸਪੋਂਡਿੰਗ ਐਂਗਲ, ਠੀਕ ਹੈ ਨਾ, ਐਂ ਟੱਪ ਗਿਆ ਕੋਰਸਪੋਂਡਿੰਗ ਹੈ, ਠੀਕ ਹੈ। ਜਾਂ ਦੇਖ ਥੱਲੇ ਆ ਕੋਰਸਪੋਂਡਿੰਗ ਹੈ, ਕੀ ਹੈ, ਇਹ ਸਾਰੇ ਬਰਾਬਰ ਹੁੰਦੇ ਆ, ਤੁਹਾਨੂੰ ਆਉਂਦੀ ਚੀਜ਼, ਠੀਕ ਹੈ। ਹੁਣ ਆਪਾਂ ਆਵਾਂਗੇ ਇਸ ਸਵਾਲ ਦੇ ਉੱਤੇ, ਜਿਹੜਾ ਇਹ ਸਵਾਲ ਸੀਗਾ ਇਹਦੇ ਵਿੱਚ ਪਤਾ ਕੀ ਸੀ ਕਹਾਣੀ, ਐਕਸ ਬਣ ਗਈ ਨਾ ਸ਼ਰਿਆਂ ਨੂੰ, ਆਹ ਅਤੇ ਆਹ ਕੀ ਹੈ ਪੈਰਲਲ, ਆਹ ਹੋਵੇ ਆਹ ਇਹਦੇ ਬਰਾਬਰ ਹੈ ਅਤੇ ਆਹ ਇਹਦੇ ਬਰਾਬਰ ਹੈ, ਉਹ ਬਈ ਆਹ ਅਤੇ ਆਹ ਬਰਾਬਰ ਹੋਣਗੇ, ਜਾਣੀ ਕਿ ਏ ਓ ਸੀ ਬਰਾਬਰ ਬੀ ਓ ਡੀ, ਇਹਨਾਂ ਨੂੰ ਕਹਾਂਗੇ ਵਰਟੀਕਲੀ ਓਪੋਜ਼ਿਟ ਐਂਗਲ। ਇੱਕ ਬਈ ਆ ਪੈਰਲਲ ਹੈ, ਆ ਵੀ ਐਕਸ ਬਣ ਗਈ ਪੈਰਲਲ, ਇੱਕ ਆਹ ਅਤੇ ਇੱਕ ਆਹ ਬਰਾਬਰ ਹੋਊਗਾ ਸੀ ਏ ਓ ਓ ਬੀ ਡੀ, ਕੀ ਕਹਾਂਗੇ ਇਹਨਾਂ ਨੂੰ ਅਲਟਰਨੇਟ, ਇੱਕ ਯਾਰ ਕਿੰਨਾ ਕੁਛ ਤਾਂ ਦੇ ਰੱਖਿਆ, ਆਹ ਸਾਈਡ ਇਹਦੇ ਬਰਾਬਰ ਹੈ, ਇਹ ਲਿਖ ਦੇ ਏ ਓ ਬਟਾ ਬਰਾਬਰ ਓ ਬੀ ਗਿਵਨ ਹੈ, ਕੀ ਲੱਭਿਆ ਮੈਨੂੰ, ਦੋ ਐਂਗਲ ਇੱਕ ਸਾਈਡ, ਦੋ ਐਂਗਲ ਇੱਕ ਸਾਈਡ, ਦੋ ਐਂਗਲ ਬਾਏ ਏ ਐੱਸ ਏ ਹੈਂਸ ਪ੍ਰੂਵ, ਹੈਂਸ ਇਹੀ ਪ੍ਰੂਵ ਕਰਨਾ ਸੀ ਵੀ ਕੋਨਗਰੈਂਟ ਹੈ, ਕੀ ਹੈ ਇਹ ਕੋਨਗਰੈਂਟ ਦਾ ਮਤਲਬ ਕੀ ਹੁੰਦਾ ਹੈਗਾ, ਕੋਨਗਰੈਂਟ ਹੁੰਦਾ ਜਿਵੇਂ ਕਿ ਏ ਓ ਸੀ, ਆਹ ਕੋਨਗਰੈਂਟ ਦਾ ਸਾਈਨ ਹੁੰਦਾ ਇਜ਼ ਇਕੁਅਲ ਟੂ ਬੀ ਓ ਡੀ, ਕੋਨਗਰੈਂਟ ਜਦੋਂ ਆ ਜਾਏ ਤਾਂ ਸਾਰਾ ਕੁਛ ਬਰਾਬਰ ਹੁੰਦਾ ਯਾਰ, ਕੋਨਗਰੈਂਟ ਕਰਤਾ ਹੁਣ ਇਹਨਾਂ ਦਾ ਸਾਰਾ ਕੁਛ ਬਰਾਬਰ ਹੋਊਗਾ, ਜੋ ਮਰਜ਼ੀ ਪੁੱਛ ਲਿਆ, ਜੇ ਏ ਸੀ ਅਤੇ ਬੀ ਡੀ ਪੁੱਛ ਲਿਆ ਕਹਿੰਦੀ ਬਰਾਬਰ ਹੈ ਬਾਈ ਸੀ ਪੀ ਸੀ ਟੀ, ਜੇ ਏ ਸੀ ਪੈਰਲ ਟੂ ਬੀ ਡੀ ਪੁੱਛ ਲਿਆ ਕਹਿੰਦੀ ਬਰਾਬਰ ਹੈ ਬਾਈ ਸੀ ਪੀ ਸੀ ਟੀ, ਖਤਮ। ਪਤਾ ਲੱਗ ਗਿਆ ਕੀ ਤੁਹਾਨੂੰ ਕੋਈ ਪੜ੍ਹਾ ਨਹੀਂ ਗਿਆ, ਹੋ ਗਈ ਇੱਕ ਮਿੰਟ, ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ, ਸਵਾਲ ਆ ਗਿਆ ਅਗਲਾ, ਏ ਡੀ ਈ ਬੀ ਸੀ, ਠੀਕ ਹੈ, ਬੋਲੋ ਨਾ ਯਾਰ, ਜਿਹੜਾ ਇਹ ਸਵਾਲ ਹੈ ਇਹਦੇ ਵਿੱਚ ਆਪਾਂ ਕੀ ਪ੍ਰੂਵ ਕਰਨਾ, ਏ ਡੀ ਅਤੇ ਏ ਈ ਬਰਾਬਰ ਆ, ਬਰਾਬਰ ਹੈ,
ਠੀਕ ਹੈ, ਅਤੇ ਡੀ ਅਤੇ ਈ ਇਹੋ ਜਿਹੇ ਪੁਆਇੰਟ ਆ ਕਿ ਬੀ ਡੀ ਅਤੇ ਈ ਸੀ ਵੀ ਬਰਾਬਰ ਆ, ਆ ਬਰਾਬਰ ਆ, ਕਹਿੰਦਾ ਪ੍ਰੂਵ ਕਰੋ ਏ ਬੀ ਅਤੇ ਏ ਸੀ ਵੀ ਬਰਾਬਰ ਆ, ਆਹ ਅਤੇ ਆ ਬਰਾਬਰ, ਠੀਕ ਹੈ। ਹੁਣ ਤੂੰ ਆਪ ਸੋਚ, ਜਿਹੜੀ ਆਹ ਸਾਈਡ ਹੈ ਮੰਨ ਕੇ ਚੱਲ ਇਹ ਪੰਜ ਹੈ, ਕਿੰਨੀ ਹੈ, ਆਹ ਅਤੇ ਆਹ ਤਾਂ ਹੈ ਹੀ ਬਰਾਬਰ, ਠੀਕ ਹੈ। ਜੇ ਆਪਾਂ ਯਾਰ ਇੱਕ ਟ੍ਰੈਂਗਲ ਆਹ ਚੱਕ ਲਈਏ ਏ ਬੀ ਈ, ਇੱਕ ਚੱਕ ਲਈਏ ਏ ਡੀ ਸੀ, ਤਾਂ ਆਹ ਤਾਂ ਇੱਕ ਹੀ ਸਾਈਡ ਹੈ, ਇਹਦੇ 'ਚ ਜਦੋਂ ਜੁੜ ਜੂਗੀ, ਬੀ ਡੀ ਪਲੱਸ ਡੀ ਈ ਬਰਾਬਰ ਹੈ ਡੀ ਈ ਪਲੱਸ ਈ ਸੀ, ਕੀ ਮਤਲਬ ਹੋਇਆ, ਆਹ ਅਤੇ ਆਹ ਬਰਾਬਰ ਹੈ, ਮੰਨ ਕੇ ਚੱਲ ਆਹ ਸੱਤ ਅਤੇ ਆਹ ਵੀ ਸੱਤ ਹੈ, ਸੱਤ 'ਚ ਜੇ ਆਹ ਪੰਜ ਜੁੜਿਆ ਬਾਰਾਂ, ਸੱਤ 'ਚ ਜੇ ਆਹ ਪੰਜ ਜੁੜਿਆ ਤਾਂ ਵੀ ਬਾਰਾਂ, ਠੀਕ ਹੈ, ਆਹ ਅਤੇ ਆਹ ਬਰਾਬਰ ਆ ਗਿਆ, ਇਸ ਟ੍ਰੈਂਗਲ 'ਚ ਆਹ, ਇਸ ਟ੍ਰੈਂਗਲ 'ਚ ਆਹ, ਇਹ ਬਰਾਬਰ ਹੋ ਗਏ, ਕਿੰਨੀ ਪਤਾ ਲੱਗਿਆ ਇਹ, ਦੇਖ ਯਾਰ ਹਾਂ ਇੱਕ ਕੋਈ ਸਾਈਡ ਹੈ, ਰਿਕਾਰਡਿੰਗ ਹੋ ਰਹੀ ਹੈ ਨਾ, ਜੋ ਥੋੜ੍ਹਾ ਜਿਹਾ ਐਥਿਕਸ ਅਪਣਾ ਲਿਆ ਕਰੋ, ਕੀ ਲੋੜ ਹੈ ਬੋਲਣ ਦੀ, ਦੇਖੋ ਇੱਧਰ ਆਹ ਕੀ ਹੈ ਪੰਜ ਹੈ ਮੰਨ ਕੇ ਚੱਲੋ, ਠੀਕ ਹੈ, ਆਹ ਅਤੇ ਆਹ ਬਰਾਬਰ ਹੈ, ਜੇ ਮੈਂ ਯਾਰ ਇਹਦੇ 'ਚ ਆਹ ਪੰਜ ਜੋੜੂੰਗਾ ਤਾਂ ਬਾਰਾਂ ਆ ਗਿਆ, ਅਤੇ ਜੇ ਇਹਦੇ ਵਿੱਚ ਆਹ ਪੰਜ ਜੋੜਿਆ ਤਾਂ ਵੀ ਬਾਰਾਂ ਹੀ ਆ ਗਿਆ, ਮੈਂ ਦੋ ਟ੍ਰੈਂਗਲ ਲਏ ਆ, ਇੱਕ ਤਾਂ ਆਹ ਇੱਕ ਆਹ ਵਾਲਾ, ਠੀਕ ਹੈ, ਅਤੇ ਇਹ ਦੋ ਸਾਈਡਾਂ ਦੋਨੇ ਬਰਾਬਰ ਆ, ਓਕੇ, ਬੀ ਈ ਅਤੇ ਸੀ ਡੀ ਬਰਾਬਰ ਹੈ, ਬੀ ਈ ਕਦੋਂ ਬਣੂਗੀ ਜਦੋਂ ਬੀ ਡੀ 'ਚ ਡੀ ਈ ਜੋੜਾਂਗੇ, ਅਤੇ ਸੀ ਡੀ ਕਦੋਂ ਬਣੂਗੀ ਜਦੋਂ ਡੀ ਈ 'ਚ ਈ ਸੀ ਜੋੜਾਂਗੇ, ਇਹ ਬਰਾਬਰ ਹੈ। ਦੂਜੀ ਗੱਲ ਕੀ ਆ, ਇਹਨਾਂ ਦੋਨਾਂ ਟ੍ਰੈਂਗਲਾਂ ਦੇ ਵਿੱਚ ਤੁਸੀਂ ਹੋਰ ਚੀਜ਼ ਦੇਖੋ ਕੀ ਬਰਾਬਰ ਹੋ ਸਕਦੀ ਹੈ, ਆਹ ਅਤੇ ਆਹ ਚੀਜ਼ ਬਰਾਬਰ ਹੈ, ਇਹ ਗਿਵਨ ਹੀ ਹੈ, ਠੀਕ ਹੈ, ਦੋ ਚੀਜ਼ਾਂ ਹੋ ਗਈਆਂ, ਇੱਕ ਆਹ ਅਤੇ ਆਹ ਗਿਵਨ ਹੈ। ਤੀਜਾ ਕੀ ਹੈ, ਤੀਜਾ ਇਹਨਾਂ ਦੋਨਾਂ ਦੇ ਵਿੱਚ ਨਾ ਆਹ ਚੀਜ਼ ਕੋਮਨ ਹੈ, ਨਹੀਂ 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 ਕੋਮਨ ਹੈ, ਕੀ ਇਹ ਕੋਮਨ ਹੈ, ਤਿੰਨ ਚੀਜ਼ਾਂ ਹੋ ਗਈਆਂ। ਹੁਣ ਜਿਹੜਾ ਕੁਛ ਪੁੱਛਿਆ ਉਹਨੂੰ ਤੁਸੀਂ ਲਿਖ ਦਿਓ ਸੋ, ਪਿੱਛੇ ਲਿਖ ਦਿਓ ਬਾਏ ਸੀ ਪੀ ਸੀ ਡੀ ਜਾਂ ਹੈਂਸ ਪ੍ਰੂਫ ਲਿਖ ਦਿਓ, ਠੀਕ ਹੈ ਨਾ, ਇਹ ਐਂ ਕਰਨੇ ਸਵਾਲ, ਆਹ ਸਵਾਲ ਕਰਕੇ ਦੇਖਦੇ, ਠੀਕ ਹੈ, ਜਿਹੜਾ ਇਹ ਸਵਾਲ ਆ ਕਹਿੰਦਾ ਵੀ ਜਿਹੜੇ ਆਹ ਦੋ ਐਂਗਲ ਆ ਬਰਾਬਰ ਹੈ, ਜਿਹੜੇ ਆਹ ਦੋ ਐਂਗਲ ਹੈ ਇਹ ਬਰਾਬਰ ਹੈ, ਠੀਕ ਹੈ। ਉਹਨਾਂ ਨੇ ਆਪਾਂ ਨੂੰ ਕੀ ਆਖਿਆ, ਕਹਿੰਦਾ ਪ੍ਰੂਵ ਕਰੋ ਵੀ ਕਿਊ ਟੀ ਅਤੇ ਕਿਊ ਯੂ, ਕਿਊ ਟੀ ਕਿਊ ਯੂ ਇਹ ਬਰਾਬਰ ਪ੍ਰੂਵ ਕਰ ਦਿਓ, ਕਹਿੰਦਾ ਤੁਹਾਡਾ ਕੰਮ ਹੋ ਗਿਆ, ਠੀਕ ਹੈ। ਹੁਣ ਆਪਾਂ ਸਟੈਪ ਬਾਏ ਸਟੈਪ ਦੇਖਾਂਗੇ ਕੀ ਕਰਨਾ ਇਹਦੇ 'ਚ। ਸਾਰਿਆਂ ਨਾਲੋਂ ਪਹਿਲਾਂ ਨਾ ਆਪਾਂ ਨੂੰ ਨਾ ਕਿਊ ਐਂਗਲ ਹੈ ਜਿਹੜਾ, ਇੱਕ ਤਾਂ ਪੀ ਕਿਊ ਐੱਸ ਆਹ ਵਾਲਾ, ਦੋ ਟ੍ਰੈਂਗਲ ਲੈਣੇ ਪੈਣਗੇ, ਇੱਕ ਤਾਂ ਯਾਰ ਆਹ ਵਾਲਾ ਪੀ ਕਿਊ ਐੱਸ ਟ੍ਰੈਂਗਲ,
ਇਹਨੂੰ ਕਿਊ ਆਰ ਐਸ, ਠੀਕ ਹੈ। ਇਹ ਦੋ ਟ੍ਰਾਇੰਗਲ ਵੱਡੇ ਆ ਦੇਖੋ, ਇੱਕ ਤਾਂ ਹੈਗਾ ਆਏ, ਇੱਕ ਹੈਗਾ ਨੀਚੇ ਨੂੰ, ਠੀਕ ਹੈ। ਆਹ ਅਤੇ ਆਹ ਬਰਾਬਰ ਹੈ, ਮੰਨ ਕੇ ਚੱਲ ਆ 40 ਹੈ ਅਤੇ ਆਹ ਵੀ 40, ਆਹ ਅਤੇ ਆਹ ਬਰਾਬਰ ਹੈ, ਆਹ 50 ਅਤੇ ਆਹ ਵੀ 50, ਇਹਨਾਂ ਦੋਨਾਂ ਜੋੜ 90 ਆ ਗਿਆ, ਇਹਨਾਂ ਦੋਨਾਂ ਦਾ ਜੋੜ ਵੀ ਕਿੰਨਾ ਆ ਗਿਆ 90 ਆ ਗਿਆ। ਤਾਂ ਇਹ ਚੀਜ਼ ਆਪਾਂ ਲਿਖਦੇ ਹਾਂ, ਇਹਨੂੰ ਆਪਾਂ ਕਿਵੇਂ ਲਿਖਣਾ ਦੇਖੋ, ਪੀ ਕਿਊ ਟੀ ਪਲੱਸ ਟੀ ਕਿਊ ਐਸ ਬਰਾਬਰ ਹੈ ਐਸ ਕਿਊ ਯੂ ਪਲੱਸ ਯੂ ਕਿਊ ਆਰ, ਠੀਕ ਹੈ। ਅਤੇ ਇਹਨਾਂ ਦੋਨਾਂ ਦਾ ਜਿਹੜਾ ਜੋੜ ਬਣਦਾ ਉਹ ਬਣਦਾ ਪੀ ਕਿਊ ਐਸ, ਇਹਨਾਂ ਦੋਨਾਂ ਦਾ ਜਿਹੜਾ ਜੋੜ ਬਣਦਾ ਉਹ ਬਣਦਾ ਐਸ ਕਿਊ ਆਰ, ਇਹ ਬਰਾਬਰ ਆ ਪ੍ਰੂਵ ਕਰਦਾ, ਠੀਕ ਹੈ। ਉਸ ਤੋਂ ਬਾਅਦ 'ਚ ਆਪਣੇ ਕੋਲ ਕੀ ਦਿੱਤਾ ਹੈਗਾ, ਇੱਕ ਤਾਂ ਪੀ ਕਿਊ ਅਤੇ ਕਿਊ ਆਰ ਬਰਾਬਰ ਆ ਅੱਗੇ ਬਣ, ਠੀਕ ਹੈ। ਪੀ ਕਿਊ ਅਤੇ ਕਿਊ ਆਰ ਕੀ ਹੈ ਗਿਵਨ ਹੈ, ਅਤੇ ਪੀ ਕਿਊ ਐਸ ਅਤੇ ਆਰ ਕਿਊ ਐਸ ਬਰਾਬਰ ਹੈ। ਦੇਖੋ ਵੱਡੇ ਦੋ ਟ੍ਰਾਇੰਗਲਾਂ ਦੀ ਗੱਲ ਕਰ ਰਿਹਾ ਨਾ ਬਈ ਮੈਂ, ਆਹ ਅਤੇ ਆਹ ਬਰਾਬਰ, ਆਹ ਐਂਗਲ ਅਤੇ ਆਹ ਐਂਗਲ ਬਰਾਬਰ, ਅਤੇ ਤੀਜੀ ਲਾਈਨ ਯਾਰ ਆ ਕੋਮਨ ਹੀ ਹੈ ਦੋਨਾਂ 'ਚ ਹੀ ਆ, ਜਿਹੜੀ ਆਹ ਲਾਈਨ ਹੈ ਆਹ ਲਾਈਨ ਕੀ ਹੈ ਕੋਮਨ ਹੈ, ਭਾਵੇਂ ਆਹ ਵੀ ਕਿਊ ਐਸ, ਠੀਕ ਹੈ। ਤਾਂ ਆਪਾਂ ਕਹਿ ਦਾਂਗੇ ਕਿਊ ਐਸ ਬਰਾਬਰ ਕੀ ਹੈ ਕੋਮਨ ਹੈ। ਕਿੰਨੀ ਚੀਜ਼ਾਂ ਹੋ ਗਈਆਂ ਦੇਖੋ, ਇੱਕ ਦੋ ਅਤੇ ਤਿੰਨ, ਤਿੰਨ ਚੀਜ਼ਾਂ ਹੋਣ ਕਰਕੇ ਆਪਾਂ ਕਹਿ ਤਾ ਇਹ ਕੋਨਗਰੈਂਸ ਹੈ, ਕੀ ਇਹ ਓਕੇ। ਉਸ ਤੋਂ ਬਾਅਦ 'ਚ ਹੁਣ ਜਦੋਂ ਕੋਨਗਰੈਂਸ ਆ ਗਿਆ, ਹੁਣ ਕੁਛ ਮਰਜ਼ੀ ਕਹੀ ਚੱਲੋ, ਪਿੱਛੇ ਲਿਖ ਦੇਣਾ ਸੀ ਪੀ ਸੀ ਪੀ ਕੰਮ ਕਲੀਅਰ ਹੈ। ਹੁਣ ਕੀ ਮੰਗਿਆ ਦੇਖੋ, ਆਹ ਮੰਗਿਆ ਲਿਖ ਕੇ ਸੋ ਬਾਏ ਸੀ ਪੀ ਸੀ ਟੀ, ਖਤਮ, ਪਤਾ ਲੱਗਿਆ ਕੀ ਹੈ।